कमीनी जिन्हों तो इनिया गल् सुनाईया ने साडे टुकड़िया का भलिया है साडे सन तक भी अखा नहीं चुक सकता। हाँ जी बेलिया क्लिप वेख्या जे कैसा लगा। ये फिल्म है 1972 की सुपर डुपर हिट फिल्म जिदा ना जी जुलम दा बदला। कमाल मूवी है। इस फिल्म में एक आथरी ते अखड़ रन मलकानी का एक बंब रोल करने वाली इस अदाकारा की कहानी अज तुहाडे सामने मैं रखन लगा जी जिदा ना सी नहीद। आओ फिर बेलियो जे चैनल ते नवे हो ते इनू कर लो सबसक्राइब ताकि मजीद इस तरह दीआं वीडियो तुहाडे सामने लियाईए। हाँ मेहरबानी है नाल जिहड़े ने बैल आइकन उहनू भी प्रेस कर लवो। लो फिर वीडियो नू स्टार्ट करने आ। सोहणियो जिंदगी दे हर शोबे विच दर्जाबंदियां पाईआं जांदियां ने। इसे तरह ही फनकारां दे विच वी कुछ जिहड़े ने चार पंज दर्जे ने। पहले मैं तुहानू उह थोड़ा थोड़ा जिहड़ा ना समझा लवां ताकि गल दी इक नींह बजे ते तां सुआद आउंदा है क्योंकि अदाकारा नहीद साहिबा का तलक भी इसे दर्जाबंदी के नाल, लिहाजा ये गल तुहाडे वास्ते जाननी बहुत जरूरी है। ये पांच दर्जे होंगे ने जी अदाकारा के। पहले नंबर पर जिहड़ा ए क्लास दर्जा है जी, ए क्लास जिहड़े फनकार ने उन्हां विच उह हीरो आउंदे ने, उह हीरोइन आउंदियां ने कि जिहड़ी पूरी फिल्म के भार उन्हां दे मोढ़ियां ते हुंदा है, यानी कि वह सोलो हीरो हीरोइन होंदे ने। उन्हां तों बगैर फिल्म कख कंडे दी नहीं। वो फिल्म आ जाने लोग आवाम उन्होंने वेखण वास्ते बाकी फनकार भावें नवे भी हो फिल्म चल जाती है। वो पहली ए कैटेगरी वाले जिहड़े ने वह होंगे ने सुपरस्टार। तो अगली जिहड़ी बी कैटेगरी है वह होंगे ने जी जिहड़े के सपोर्टिंग रोल करने वाले, यानी कि फर्ज करो फस्ट हीरो हो गया सुल्तान राय, सैकेंड हीरो तो गुलाम मोहिउद्दीन या इज़हार गाजी आ गया। जिहड़े सैकेंड हीरो या सैकेंड हीरोइन जिहड़े रोल करने वाले होंगे ने जिन्हां ते समझ लो कि दूसरे नंबर ते अगर फर्ज करो लोकी हीरो तो बाद अगर किसी होर पेयर नूं वेखणा चाहुंदे ने कि जिन्हां दी डिमांड है, हाँ जी जरूरत है, जिहड़े अगर वह रोल जिहड़े ने सैकंड वाला मामन अदाकारा वाला या अदाकार वाला कर रहे ने ते वह सपोर्टिंग रोल करने वाले अदाकार वह होंदे ने बी कैटेगरी वाले। जिहड़े फिल्म की दूसरी जोड़ी होंदे ने सानवी किरदार करने वाले। तो सुनियो अगली जिहड़ी है ना सी कैटेगरी, उहदे विच होंदे ने कि जिहड़े हीरो हीरोइन दे भरा या दोस्त दा जिहड़ा रोल करदे ने कि जिन्ना जिहड़े कि जज्बाती किरदार होंदे ने जिहदे नाल पूरी फिल्म जिहड़ी ना उठदी चलदी है जिन्हां दे नाल, उह होंदे ने सी कैटेगरी वाले। तो बेलियो डी कैटेगरी वाले जिहड़े फनकार ने ना उह होंदे ने जी जिवें फिल्म विच कोई कि थोड़ियां लाइनां दा, कोई जज दा रोल है, कोई वकील दा रोल है, कोई डॉक्टर दा रोल है, इस तरह दा छोटा मोटा कोई रोल जिहड़ा ना अपना दो त्रे सीन दा करन वाले वो होंगे ने जी डी कैटेगरी वाले। तो आखिर तो पंजवें नंबर से जी ई कैटेगरी है वह फनकार होंगे ने एक्सट्रा जिहड़े कि फिल्मों से बड़िया करते हैं लेकिन कोई पहचान नहीं होंगी, कि माड़ा जिहा घसुन खाधा मुक्का खाधा गोली खाधी हो गए। ठीक है जी, हुण इन्हां विचों इन्हां पंजां कैटेगरियां विचों अदाकारा नहीं साहबा की कैटेगरी जी है ना वो सी सी तीसरी, क्योंकि वो सानवी किरदार कर दियां रही। फस्ट हीरोइन जी आईया भी ने तो कामयाबी नहीं पा सकियां, सैकंड हीरोइन ते बड़ा ना कमाया उन्होंने, या फिर सहेली बन गई बहुत अच्छा जिहड़ा रोल होए सहेली दा वह किया, या भैन दा रोल किया जिवें जुलम दा बदला विच भैन दा रोल किया, मैं कहना कि तारीख रकम कर दिती है, ऐसा खूबसूरत है सोहना रोल किया जिस रोल ते अगे चल के बकायदा रोल दोबारा लिखा गया कि फिल्म वाला मौला जट विच जिहड़ा रोल, फिर नहीद वाला रोल जिहड़ा ना फिर चकोरी बेगम ने किया, फिर चकोरी ने भी अखीर कर दी है यार उस रोल की पूरा पूरा इंसाफ किया। तो बेलियो अदाकारा नहीं से पूरी लाइफ जिहड़े गाने पिक्चराइज हुए सिर्फ इक्को ही गाना सुपरहिट होता होया जिहड़ा उहदी पहचान बन गया है अगे, कहिंदे ने नैना तेरे कोल रहना। 1967 की कमाल फिल्म है जी जुम्मा जंज नाल, जिहदे विच हबीब साहब दे नाल गाना गाँदी मैडम नूर जहां साहिबा दा गाया। ये हज़ीन कादरी साहब ने गीत लिखिया सी, बहुत मुकाम उन्होंने भी पाया। इस फिल्म में असल ना नीलो बेगम साहिबा नूं लैना सी लेकिन नीलो साहिबा ने उस वेले ने रिटायरमेंट ले ली सी, लिहाजा उन्हां दी रिटायरमेंट तो बाद अदाकारा नहीद नूं जिहड़ा ना जुम्मा जंज नाल इस गाने में जिहड़ा ना लिया गया सी उस अदाकारा नूं। वैसे अदाकारा नहीद साहिबा की पहली फिल्म 1965 की है जी हड हराम। ते अगली फिल्म इन्हों 1967 विच मिली सी जिदे विच इन्हां दी जोड़ी बनाई गई सी दिलजीत मिर्जा ना जिहड़े कि अगे चल के डायरैक्टर भी बहुत वड्डे बने, वह फिल्म सी जी वोटी। तो तुहानूं पता है कि अदाकारा नहीं साहिबा दी बतौर अदाकारा बेहतरीन करैक्टर वाली पहली फिल्म कहड़ी सी वाला,
ਉਹ ਸੀ 1968 ਦੀ ਪਿੰਡ ਦੀ ਕੁੜੀ ਜਿਹਦੇ ਵਿੱਚ ਉਸ ਵੇਲੇ ਦੇ ਟੌਪ ਦੇ ਵਿਲਨ ਮਜ਼ਰ ਸ਼ਾਹ ਹੋਰਾਂ ਦੀ ਭੈਣ ਦਾ ਰੋਲ ਕੀਤਾ ਤੇ ਅਖੀਰ ਕੀਤੀ ਉਹਨਾਂ ਤੇ ਇਸ ਫਿਲਮ ਵਿੱਚ ਹੀਰੋਇਨ ਹੁੰਦੀ ਹੈ ਫਿਰਦੌਸ ਸਾਹਿਬਾ ਤੇ ਫਿਰਦੌਸ ਦੀ ਨਾਲ ਸਹੇਲੀ ਵੀ ਹੁੰਦੀ ਹੈ ਨਾਹੀਦ ਤੇ ਮਜ਼ੇ ਦੀ ਗੱਲ ਇਸ ਫਿਲਮ ਦੀ ਅਲੱਗ ਹੀ ਹੈ ਕਿ ਇਸ ਫਿਲਮ ਵਿੱਚ ਜਿਹੜੀ ਨਾਹੀਦ ਦਾ ਜਿਹੜਾ ਭਰਾ ਹੁੰਦਾ ਹੈ ਮਜ਼ਰ ਸ਼ਾਹ ਵਿਲਨ ਉਸ ਵਿਲਨ ਪਾਰਟੀ ਦੇ ਵਿੱਚ ਬਹੁਤ ਵੱਡਾ ਪਾਕਿਸਤਾਨ ਫਿਲਮ ਇੰਡਸਟਰੀ ਦਾ ਹੀਰੋ ਅਦਾਕਾਰ ਵਰਸਟਾਈਲ ਅਦਾਕਾਰ ਇਕਬਾਲ ਹਸਨ ਜਿਹੜਾ ਨਾ ਉਹਨਾਂ ਦੇ ਉਹ ਕੜਛੀਆਂ ਮੜਛੀਆਂ ਵਿੱਚ ਹੁੰਦਾ ਜਿਹੜਾ ਕਿ ਅੱਗੇ ਚੱਲ ਕੇ ਤੁਹਾਨੂੰ ਪਤਾ ਕਿਹੜਾ ਮੁਕਾਮ ਪਾਇਆ ਉਹਨਾਂ ਨੇ ਤੇ ਇਸੇ ਸਾਲ 1968 ਦੀ ਇੱਕ ਬਹੁਤ ਪਿਆਰੀ ਫਿਲਮ ਹੈ ਅਦਾਕਾਰਾ ਨਾਹੀਦ ਦੀ ਜਿਹਦੇ ਵਿੱਚ ਉਹਨਾਂ ਨੇ ਇੱਕ ਭੋਲੀ ਪਾਲੀ ਜੀ ਇੱਕ ਪਿੰਡ ਦੀ ਕੁੜੀ ਦਾ ਰੋਲ ਕੀਤਾ ਉਹ ਜਨਾਬੇ ਵਾਲੀ ਫਿਲਮ ਵਿੱਚ ਜਿਹੜੀ ਹੈ ਨਾ ਉਹ ਇੱਕ ਸ਼ਹਿਰੀ ਬਾਬੂ ਆਉਂਦਾ ਜਿਹੜਾ ਕਿ ਅਸਲਮ ਪਰਵੇਜ਼ ਹੁੰਦਾ ਜਿਹਦੇ ਤੇ ਇਹ ਕੁੜੀ ਜਿਹੜੀ ਰਹਿ ਜਾਂਦੀ ਹੈ ਉਹ ਖੇਡ ਮੱਲ ਕੇ ਧੋਖਾ ਦੇ ਕੇ ਤੇ ਸ਼ਹਿਰ ਨੂੰ ਜਿਹੜਾ ਮੁੜ ਜਾਂਦਾ ਉਹਦੇ ਚ ਅਦਾਕਾਰਾ ਨਾਹੀਦ ਦੀ ਅਦਾਕਾਰੀ ਵਾਕਈ ਵੇਖਣ ਵਾਲੀ ਹੋਰ ਸਵਾਦਲੀ ਗੱਲ ਸੁਣੋ ਕਿ ਇਸ ਫਿਲਮ ਵਿੱਚ ਇੱਕ ਐਸਾ ਗਾਉਣ ਜਨਾਬੇ ਵਾਲੀ ਪਿਕਚਰਾਈਜ਼ ਹੋਇਆ ਪਹਿਲੀਆਂ ਫਿਲਮਾਂ ਜਨਾਬੇ ਵਾਲੀ ਜਿਹੜੀਆਂ ਨਾ ਸਮਝੋ ਕਿ ਜਿਵੇਂ ਅਸਲੀ ਚੀਜ਼ਾਂ ਨਹੀਂ ਹੁੰਦੀਆਂ ਉਹਨਾਂ ਉੱਤੇ ਬਣਾਈਆਂ ਜਾਂਦੀਆਂ ਸੀ ਅਸੀਂ ਬਚਪਨ 'ਚ ਆਪਣੇ ਵਿੱਚ ਨਾ ਜਦੋਂ ਬਾਰਿਸ਼ ਥੋੜ੍ਹੀ ਜਿਹੀ ਨਹੀਂ ਆਉਣੀ ਨਾ ਤੇ ਅਸੀਂ ਉਹ ਬਾਹਰ ਨਾਲੇ ਤੇ ਮੀਂਹ ਵਿੱਚ ਲੁੱਡੀਆਂ ਪਾਣੀਆਂ ਨੱਸਣਾ ਭੱਜਣਾ ਕੱਛੇ ਪਾ ਕੇ ਤੇ ਨਾਲੇ ਆਖਣਾ ਕਰਨਾ ਕਾਲੀਆਂ ਇੱਟਾਂ ਕਾਲੇ ਰੋਡ ਮੀਂਹ ਵਸਾ ਦੇ ਯੋਰੋ ਯੋਰ ਇਹ ਜਿਹੜਾ ਗੀਤ ਇਹਨਾਂ ਬੋਲਾਂ ਦੇ ਨਾਲ ਗੀਤ ਇਸ ਫਿਲਮ ਵਿੱਚ ਜਿਹੜਾ ਨਾ ਪਿਕਚਰਾਈਜ਼ ਕੀਤਾ ਗਿਆ ਸੀ ਜਿਹੜਾ ਕਿ ਅਦਾਕਾਰਾ ਨਹੀ ਸਾਹਿਬਾ ਤੇ ਪਿਕਚਰਾਈਜ਼ ਹੋਇਆ ਤੇ ਕਮਾਲ ਹੋਇਆ ਫਿਰ ਫਿਰ 1968 ਦੀ ਫਿਲਮ ਜੀ ਮੁਰਾਦ ਬਲੋਚ ਵਿੱਚ ਅਦਾਕਾਰਾ ਨਾਹੀਦ ਨੇ ਹੀਰ ਦਾ ਰੋਲ ਕੀਤਾ ਸਾਨਵੀ ਕਿਰਦਾਰ ਤੇ ਰਾਂਝੇ ਦਾ ਕਿਰਦਾਰ ਇਕਬਾਲ ਹਸਨ ਨੇ ਕੀਤਾ ਤੇ ਉਹਦੇ ਵਿੱਚ ਮੁਰਾਦ ਤੇ ਸੈਤੀ ਦਾ ਜਿਹੜਾ ਰੋਲ ਹੈ ਉਹ ਜੀ ਫਿਰਦੌਸ ਨੇ ਤੇ ਇਜਾਜ਼ ਨੇ ਕੀਤਾ ਇਹਦੇ ਤੋਂ ਪਹਿਲੇ ਇਸ ਕਹਾਣੀ ਦੇ ਉੱਤੇ ਨਾ ਜਿਹੜੀ ਕਿ ਹੀਰ ਰਾਂਝੇ ਦੇ ਨਾਲ ਜਿਹੜਾ ਦੂਸਰਾ ਪੇਅਰ ਹੁੰਦਾ ਅਸਲ ਸੈਤੀ ਦਾ ਤੇ ਮੁਰਾਦ ਦਾ ਉਹਦੇ ਉੱਤੇ ਅਦਾ ਸੈਤੀ ਫਿਲਮ ਦੇ ਨਾਂ ਤੋਂ 1957 ਵਿੱਚ ਹਦਾਇਤਕਾਰ ਐਮ ਜੇ ਰਾਣਾ ਇੱਕ ਫਿਲਮ ਬਣਾ ਚੁੱਕੇ ਸਨ ਜਿਹਦੇ ਵਿੱਚ ਟਾਈਟਲ ਰੋਲ ਜਿਹੜਾ ਕੀਤਾ ਸੀ ਉਹ ਸੈਤੀ ਦਾ ਉਹ ਮਸਰਤ ਨਜ਼ੀਰ ਨੇ ਕੀਤਾ ਸੀ ਲੇਕਿਨ ਉਹਦੇ ਨਾਲ ਹੀਰ ਰਾਂਝੇ ਦੇ ਜਿਹੜੇ ਸਾਨਵੀ ਕਿਰਦਾਰ ਕੀਤੇ ਸਨ ਉਹ ਨੀਲੋ ਨੇ ਤੇ ਅਨਾਇਤ ਸਿੰਘ ਭੱਟੀ ਨੇ ਕੀਤੇ ਸੀ ਫਿਰ 1969 ਦਾ ਸਾਲ ਆਇਆ ਤੇ ਅਦਾਕਾਰਾ ਨਹੀ ਸਾਹਿਬਾ ਨੂੰ ਇੱਕ ਬਹੁਤ ਪਿਆਰੀ ਸ਼ਾਨਦਾਰ ਨਾਂ ਵਾਲੀ ਵੀ ਫਿਲਮ ਮਿਲੀ ਜਿਹਦਾ ਨਾਂ ਸੀ ਕੂੰਜ ਵਿਛੜ ਗਈ ਜਿਹਦੇ ਵਿੱਚ ਇਹਨਾਂ ਦੇ ਨਾਲ ਨਹੀਦ ਦੇ ਨਾਲ ਹੀਰੋ ਦਾ ਕਿਰਦਾਰ ਕੀਤਾ ਹਬੀਬ ਸਾਹਿਬ ਨੇ ਤੇ ਮਜ਼ੇ ਦੀ ਗੱਲ ਹੈ ਕਿ ਇਸੇ ਸਾਲ 1969 ਵਿੱਚ ਹੀ ਇੱਕ ਫੈਮਿਲੀ ਫਿਲਮਾਂ ਬਣਾਉਣ ਵਾਲੇ ਬਹੁਤ ਪਿਆਰੇ ਅਦਾਕਾਰ ਹਦਾਇਤਕਾਰ ਅਲਤਾਫ ਹੁਸੈਨ ਫਿਲਮ ਬਣਾ ਰਹੇ ਸਨ ਜੀ ਇਸੇ ਮੌਜੂ ਨੂੰ ਲੈ ਕੇ ਉਹ ਫਿਲਮ ਬਣਾ ਰਹੇ ਸਨ ਵੀਰ ਪਿਆਰਾ ਇਹ ਦੋਨੋਂ ਹਦਾਇਤਕਾਰ ਜ਼ੋਰੋ ਜ਼ੋਰ ਹੀ ਫਿਲਮ ਬਣਾਈ ਜਾ ਰਹੇ ਨੇ ਆਪਣੀ ਆਪਣੀ ਕਿ ਪਹਿਲੇ ਮੈਂ ਲਾਵਾਂ ਪਹਿਲੇ ਮੇਰੀ ਲੱਗੇ ਇਹਨਾਂ ਮਜ਼ੇ ਦੀ ਗੱਲ ਇਹ ਵੇ ਕਿ ਇਹਨਾਂ ਦੋਨੋਂ ਫਿਲਮਾਂ ਵਿੱਚ ਹਬੀਬ ਤੇ ਨਗਮਾ ਨੇ ਕੰਮ ਕੀਤਾ ਨਹੀ ਸਾਹਿਬਾ ਵੀ ਹੈ ਸਨ ਲੇਕਿਨ ਕਿਉਂਕਿ ਮੇਨ ਜਿਹੜਾ ਨਾ ਇਹਦੇ ਵਿੱਚ ਹੀਰੋ ਹੀਰੋਇਨ ਦਾ ਰੋਲ ਕੀਤਾ ਇੱਕ ਫਿਲਮ ਵਿੱਚ ਨਗਮਾ ਤੇ ਹਬੀਬ ਦੀ ਜੋੜੀ ਵੈਸੇ ਹੀ ਬਹੁਤ ਜ਼ਿਆਦਾ ਮਸ਼ਹੂਰ ਸੀ ਇੱਕ ਫਿਲਮ ਵਿੱਚ ਹੀਰੋ ਹੀਰੋਇਨ ਨੇ ਤੇ ਦੂਸਰੀ ਫਿਲਮ ਵਿੱਚ ਇਸੇ ਕਹਾਣੀ ਦੀ ਦੂਸਰੀ ਫਿਲਮ ਜਿਹੜੀ ਹੈ ਨਾ ਉਹਦੇ ਵਿੱਚ ਭੈਣ ਭਰਾ ਦਾ ਰੋਲ ਕੀਤਾ ਇਹਨਾਂ ਨੇ ਤੇ ਫਿਰ ਬੇਲੀਓ 1970 ਦੀ ਫਿਲਮ ਗੁੱਡੋ ਵਿੱਚ ਨਾਹੀਦ ਸਾਹਿਬਾ ਨੇ ਬਹੁਤ ਕਮਾਲ ਅਦਾਕਾਰੀ ਕੀਤੀ ਤੇ ਇਹਨਾਂ ਤੇ ਇੱਕ ਬੜਾ ਮਸ਼ਹੂਰ ਉਸ ਵੇਲੇ ਦਾ ਗੀਤ ਪਿਕਚਰਾਈਜ਼ ਕੀਤਾ ਗਿਆ ਜੀ ਨੀ ਮੈਨੂੰ ਲਾਲ ਚੜਾ ਦੇ ਚੂੜਾ ਫਿਰ ਬੇਲੀਓ 71 ਦਾ ਵਰਾ ਸਟਾਰਟ ਹੋਇਆ ਤੇ ਨਹੀ ਸਾਹਿਬਾ ਨੇ ਸੁਲਤਾਨ ਰਾਜ ਸਾਹਿਬ ਦੇ ਨਾਲ ਫਿਲਮ 'ਚ ਕੰਮ ਕੀਤਾ ਫਿਲਮ ਦਾ ਨਾਂ ਸੀ ਘੁੰਗਰੂ ਫਿਰ ਜੀ 71 ਦੀ ਹੋਈ ਫਿਲਮ ਬਹੁਤ ਪਿਆਰੀ ਫਿਲਮ ਹੈ ਜੀ ਉੱਚੀ ਹਵੇਲੀ ਬੜੀ ਸ਼ਾਨਦਾਰ ਕਹਾਣੀ ਹੈ ਉਹਦੇ ਵਿੱਚ ਇੱਕ ਦੇਸੀ ਮੇਮ ਦਾ ਰੋਲ ਅਦਾਕਾਰਾ ਨਾਹੀਦ ਨੇ ਕੀਤਾ ਤੇ ਕਮਾਲ ਕਰ ਦਿੱਤਾ ਤੇ ਫਿਰ ਸੋਹਣਿਓ ਅਦਾਕਾਰਾ ਨਾਹੀਦ ਨੇ ਸੁਲਤਾਨ ਰਾਜ ਸਾਹਿਬ ਦੀ ਹੀਰੋਇਨ ਦਾ ਰੋਲ ਵੀ ਕੀਤਾ ਫਿਲਮ ਸਿਰ ਧੜ ਦੀ ਬਾਜ਼ੀ ਯੂਟਿਊਬ ਤੇ ਪਈ ਜੇ ਕਮਾਲ ਅਦਾਕਾਰੀ ਉਹਦੇ ਵਿੱਚ ਉਹਨਾਂ ਨੇ ਕੀਤੀ ਹੈ ਕਿ ਸੁਲਤਾਨ ਰਾਜ ਸਾਹਿਬ ਦੀ ਹੀਰੋਇਨ ਬਣੀ ਲੇਕਿਨ ਸੁਲਤਾਨ ਰਾਜ ਸਾਹਿਬ ਤੇ ਫਨ ਦੇ ਸੁਲਤਾਨ ਹੋਏ ਤੇ ਅਦਾਕਾਰਾ ਨਾਹੀਦ ਨੇ ਬਤੌਰ ਫਸਟ ਹੀਰੋਇਨ ਨਹੀਂ ਉਹ ਅਰੂਜ ਨਹੀਂ ਪਾ ਸਕੀਆਂ ਤੇ ਫਿਰ ਬੇਲੀਓ ਅਗਰ ਨਾਹੀਦ ਦੀ ਇਸ ਫਿਲਮ ਦਾ ਜ਼ਿਕਰ ਨਾ ਹੋਏ ਤੇ ਅਦਾਕਾਰਾ ਨਾਹੀਦ ਦੀ ਕਹਾਣੀ ਮੁਕੰਮਲ ਹੀ ਨਹੀਂ ਹੋ ਸਕਦੀ ਉਹ ਫਿਲਮ ਹੈ 1972 ਦੀ ਜ਼ੁਲਮ ਦਾ ਬਦਲਾ ਭੱਟੀ ਬਰਾਦਰਾਂ ਦੀ ਹਦਾਇਤਕਾਰ ਕੈਫੀ ਅਦਾਕਾਰ ਵੀ ਕੈਫੀ ਹੀਰੋ ਵੀ ਉਹ
ठीक है। उहदे विच जिहड़ा विलन हुंदा असद बुखारी, मैं कहना की खूबसूरती नाल उस बंदे ने रोल प्ले कीता यार, जिहदा अगे जिहड़ा ना कड़शा हुंदा जग्गी मलक, बहुत प्यारा रोल कीता उहने। इस फिल्म विच असद बुखारी की जिहड़ी अथरी रन भैण का जिहड़ा रोल कीता ना यार, अथरी कुड़ी का अदाकारा नहीद ने, मैं कहना वा कि उहदी फनी लाइफ का मेरे मुताबिक कि सब तो वड्डा रोल है, तो खूबसूरत तरीन अदाकारी वेखण वाली। यह फिल्म यूट्यूब पर पई है, तुसी अदाकारा नहीद की यह फिल्म वेखो तो उहदे च उहनां दा रोल वेखो ध्यान नाल, जे तुसी उहदे फैन ना हो गए तो गल करना। ये अमीरां दीआं धीआं ते गरीबां दीआं धीआं ते बनी फिल्म सी, जिहदे विच सबक दित्ता गया है कि धीआं अमीरां दीआं होण जां गरीबां दीआं, उहनां दी इज्जत जिहड़ी है ना दोनां दी इक्को जिही हुंदी है। पर ये जिहड़ी बीबी हुंदी है ना, ये तगड़े लोग हुंदे ने, चौधरी दी भैण हुंदी है, लिहाजा इहनां दा चौधरी दा काम हुंदा गरीबां दीआं धीआं दीआं इज्जतां लुटनियां, अपने डेरे बुलवा के चुक के लिया के जग्गी मलक चुक के लिया सी। अदाकारा नहीद जिहड़ी भैण दा रोल कीता उहने, एक अखड़ कुड़ी दा अथरी कुड़ी दा, उहदा काम हुंदा कि जिहड़े अपने कामे ने, जिवें उहदे विच कैफी ने इहनां दे कमी दा कामे दा रोल कीता, मुनव्वर ज़रीफ ने भी उहनां नूं जिहड़ी है ना उह कोड़िआं नाल मारदी रही, कुटदी रही, दतकारदी रही, गालां कढ़णियां, लत्तां मारनियां, इह काम हुंदा। यानी कि बंदे नूं बंदा नहीं समझदी यार, वैसे रोल वेखण वाला नहीद दा। फिर अदाकारा नहीद ने 1974 विच एक सिंधी फिल्म भी की, गैरत जो सवाल है, उहदे विच अदाकार कैफी साहब ने कमाल काम किया। कैफी साहब की सिंधी पहली फिल्म सी। हाँ, इस फिल्म की एक होर मज़ेदार गल भी गल ये भी है कि एक पंजाबी उर्दू फिल्मों की एक सी क्लास अदाकारा इशरत चौधरी जी एक डांसर सी, उन्हें इस फिल्म में हीरोइन का रोल किया। तो सुनियो अदाकारा नहीद साहिबा की लास्ट मूवी 1976 की जहांगीर है, उस तो बाद ਉਹ ਜਨਾਬ ਵਾਲੀ ਐਸੀਆਂ ਗਵਾਚੀਆਂ ਨੇ ਨਾ ਕਿ ਮੁੜ ਕੇ ਕਿਸੇ ਨੂੰ ਨਜ਼ਰ ਨਹੀਂ ਆਈਆਂ। ਹਾਂ, ਇਹ ਉਹਨਾਂ ਦੇ ਬਾਰੇ ਮਸ਼ਹੂਰ ਸੀ, ਉਸ ਵੇਲੇ ਖ਼ਬਰਾਂ ਦੀ ਜ਼ੀਨਤ ਬਣਦਿਆ ਸੀ ਕਿ ਜਿਹੜੇ ਗੁਲਾਮ ਮੁਸਤਫਾ ਖਰ ਨੇ ਜਿਹੜੇ ਗਵਰਨਰ ਹੋਏ ਪੰਜਾਬ ਦੇ, ਤੁਹਾਨੂੰ ਪਤਾ ਕਿ ਉਹ ਬੰਦਾ ਜਿਹੜਾ ਨਾ ਉਹ ਇਹੋ ਜਿਹੇ ਕੰਮਾਂ ਦਾ ਜਿਹੜਾ ਨਾ ਉਹ ਦੀਵਾਨਾ ਰਿਹਾ, ਇਸ਼ਕ ਮਸ਼ੂਕੀਆਂ ਦਾ ਅਤੇ ਸ਼ਾਦੀਆਂ ਵਿਆਹਾਂ ਕਰਨ ਦਾ। ਲਿਹਾਜ਼ਾ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਨਾਲ ਨਹੀਦ ਬੇਗਮ ਦਾ ਜਿਹੜਾ ਤਲਕਾਤ ਜਿਹੜੇ ਨੇ ਉਹ ਖ਼ਬਰਾਂ ਜਿਹੜੀਆਂ ਨੇ ਉਹ ਗਰਦਿਸ਼ ਕਰਦੀਆਂ ਰਹਿੰਦੀਆਂ ਸੀ। ਲੇਕਿਨ ਅਸਲ ਅਸਲੀਅਤ ਕੀ ਉਹ ਰੱਬ ਸੋਹਣਾ ਜਾਣਦਾ ਜੀ, ਅਤੇ ਉਹ ਬਿਲਕੁਲ ਇਸ ਵੇਲੇ ਗਾਇਬ ਨੇ। ਕੁਝ ਲੋਕ ਕਹਿੰਦੇ ਨੇ ਹਯਾਤ ਨੇ, ਅਤੇ ਬਹੁਤੇ ਅਕਸਰੀਅਤ ਲੋਕ ਕਹਿੰਦੇ ਨੇ ਕਿ ਅਦਾਕਾਰਾਂ ਨਹੀਂ ਸਾਹਿਬਾ ਵਫਾਤ ਪਾ ਗਈਆਂ ਨੇ। ਅਤੇ ਵੈਸੇ ਵੀ ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਅਦਾਕਾਰਾਂ ਐਸੀਆਂ ਹੁੰਦੀਆਂ ਨੇ ਕਿ ਜਿਹੜੀਆਂ ਜਵਾਨੀ ਵੇਲੇ 'ਤੇ ਆ ਜਾਂਦੀਆਂ ਨੇ, ਸਾਰਾ ਕੰਮ ਪਈਆਂ ਕਰਦੀਆਂ, ਜਦੋਂ ਉਮਰ ਢਲਦੀ ਹੈ ਤਾਂ ਫਿਰ ਉਹ ਸਮਝ ਲਓ ਕਿ ਜਿਵੇਂ ਅੱਗੇ ਅਗਲੀ ਜਿਹੜੀ ਨਵੀਂ ਨਸਲ ਹੁੰਦੀ ਹੈ ਹੁਣ, ਕਿਉਂਕਿ ਸਾਡੇ ਮੁਲਕ ਵੈਸੇ ਵੀ ਤੁਹਾਨੂੰ ਪਤਾ ਕਿ ਅਦਾਕਾਰਾਵਾਂ ਦੀ ਜਾਂ ਅਦਾਕਾਰਾਂ ਦੀ ਉਹ ਇੱਕ ਮੁਕਾਮ, ਇੱਕ ਇੱਜ਼ਤ ਜਿਹੜੀ ਹੈ ਉਹਨਾਂ ਨੂੰ ਨਹੀਂ ਮਿਲਦੀ ਮੁਆਸ਼ਰੇ ਵਿੱਚ, ਜਿਹੜੀ ਕਿ ਆਮ ਲੋਕਾਂ ਨੂੰ ਮਿਲਦੀ ਹੈ। ਮਾਜ਼ਰਤ ਦੇ ਨਾਲ ਇਹਨਾਂ ਨੂੰ ਸਭ ਜਿਹੜਾ ਨਾ ਉਹ ਕੰਜਰ ਤਬਕਾ ਅਤੇ ਯੇ ਵੋ ਹੀ ਸਮਝਿਆ ਜਾਂਦਾ। ਲਿਹਾਜ਼ਾ ਇਸ ਉਮਰ ਦੇ ਇਸ ਹਿੱਸੇ ਵਿੱਚ ਆ ਕੇ ਬਹੁਤ ਸਾਰੀਆਂ ਅਦਾਕਾਰਾਵਾਂ ਇਸ ਫੀਲਡ ਨੂੰ ਛੱਡ ਕੇ ਅਤੇ ਬਿਲਕੁਲ ਰੋਪੋਸ਼ ਹੋ ਜਾਂਦੀਆਂ ਨੇ, ਗੁੰਮ ਹੋ ਜਾਂਦੀਆਂ ਨੇ ਕਿ ਦੁਬਾਰਾ ਮੀਡੀਆ 'ਤੇ ਨਹੀਂ ਆਉਂਦੀਆਂ, ਤਾਂ ਕਿ ਗਾਂ ਉਹਨਾਂ ਦੀਆਂ ਨਸਲਾਂ ਜਿਹੜੀਆਂ ਨੇ ਉਹਨਾਂ ਨੂੰ ਲੋਕ ਤਾਨੇ ਮੇਣੇ ਨਾ ਮਾਰਨ ਕਿ ਆਹ ਜੀ ਆਹ ਤੇਰੀ ਨਾਨੀ ਤੇਰੀ ਦਾਦੀ ਜਿਹੜੀ ਫਿਲਮਾਂ 'ਚ ਉਹ ਨੱਚਦੀ ਟੱਪਦੀ ਰਹੀ ਮੁਜਰੇ ਕਰਦੀ ਰਹੀ। ਲਿਹਾਜ਼ਾ ਬਹੁਤ ਸਾਰੀਆਂ ਜਿਹੜੀਆਂ 99% ਜਿਹੜੀਆਂ ਨੇ ਖਵਾਤੀਨ ਅਦਾਕਾਰਾਵਾਂ ਉਹ ਇਸ ਫੀਲਡ ਨੂੰ ਬਿਲਕੁਲ ਛੱਡ ਕੇ ਆਪਣੀ ਜਿਹੜੀ ਨਿੱਜੀ ਲਾਈਫ ਉਹਦੇ 'ਤੇ ਤਵੱਜੋ ਦਿੰਦੀਆਂ ਨੇ ਅਤੇ ਹੱਸੀ ਖੁਸ਼ੀ ਜ਼ਿੰਦਗੀ ਗੁਜ਼ਾਰਦੀਆਂ ਨੇ, ਅੱਲਾ ਤੋਬਾ ਕਰਦੀਆਂ ਨੇ ਅਤੇ ਆਪਣੀ ਆਖਰੀ ਜਿਹੜੀ ਹੈ ਨਾ ਉਹ ਇਸ ਨਸਾਵਾਂ ਪੂਰੀਆਂ ਕਰਕੇ ਦੁਨੀਆ ਤੋਂ ਟੁੱਟ ਜਾਂਦੀਆਂ। ਅਤੇ ਰੱਬ ਸੁਣੇ ਕਿ ਦੁਆ ਹੈ ਕਿ ਮਾਲਕ ਜੇ ਫੋਤ ਹੋ ਗਈਆਂ ਨੇ ਅਤੇ ਅੱਲਾ ਪਾਕ ਉਹਨਾਂ ਦੇ ਦਰਜਾਤ ਬੁਲੰਦ ਫਰਮਾਏ, ਗਲਤੀਆਂ ਕੁਤਾਈਆਂ ਅੱਲਾ ਦੀ ਜ਼ਾਤ ਮਾਫ਼ ਫਰਮਾਏ ਅਤੇ ਜਨਤਾ ਸੋਹਣਾ ਘਰ ਤਾਂ ਫਰਮਾਏ, ਅਤੇ ਜੇ ਹਯਾਤ ਨੇ ਤਾਂ ਅੱਲਾ ਪਾਕ ਉਹਨਾਂ ਨੂੰ ਤੰਦਰੁਸਤੀ ਅਤੇ ਸਿਹਤ ਅਤੇ ਈਮਾਨ ਵਾਲੀ ਲੰਮੀ ਜ਼ਿੰਦਗੀ ਦੇ। ਬੇਲੀਓ ਇਹ ਅਸੀਂ ਖਰਾਜੇ ਤਹਿਸੀਨ ਪੇਸ਼ ਕੀਤਾ ਜੀ, ਟ੍ਰਿਬਿਊਟ ਪੇਸ਼ ਕੀਤਾ ਆਪਣੇ ਸਾਦਾ ਜਿਹੇ ਲਫਜ਼ਾਂ ਵਿੱਚ ਅਦਾਕਾਰਾ ਨਹੀਂ ਸਾਹਿਬਾਂ ਨੂੰ। ਉਮੀਦ ਕਰਾਂਗੇ ਸਾਨੂੰ ਅੱਜ ਤੁਹਾਨੂੰ ਅੱਜ ਦਾ ਸਾਡਾ ਵਲੌਗ ਪਸੰਦ ਆਇਆ। ਆਪਣਾ ਬਹੁਤ ਸਾਰਾ ਖਿਆਲ ਰੱਖੋ, ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਰੱਬ ਰੱਖ।